ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube ਚੈਨਲ ਸਟੱਡੀ ਪੁਆਇੰਟ ਵਿਦ ਐਂਟਰਟੇਨਮੈਂਟ ਪਰ। ਦੋਸਤੋ, ਅੱਜ ਆਪਾਂ P++ ਕਲਰਕ ਦੀ ਟਾਈਪਿੰਗ ਟੈਸਟ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਇਸ ਦਾ ਟਾਈਪਿੰਗ ਟੈਸਟ ਕਦੋਂ ਹੋ ਸਕਦਾ ਹੈਗਾ ਗਾ, ਅਤੇ ਇੱਕ ਸਟੂਡੈਂਟ ਨੂੰ ਟਾਈਪਿੰਗ ਸੰਬੰਧੀ ਹੋਰ ਪ੍ਰੋਬਲਮ ਆ ਰਹੀ ਹੈ ਕਿ ਸਾਨੂੰ ਸਿੰਬਲ ਨਹੀਂ ਯਾਦ ਹੋਏ। ਦੋਸਤੋ, ਆਪਾਂ ਇਸ ਵੀਡੀਓ ਵਿੱਚ ਇੰਪੋਰਟੈਂਟ ਸਿੰਬਲ ਵੀ ਦੇਖਾਂਗੇ ਕਿ ਕਿਹੜੇ ਕਿਹੜੇ ਤੁਹਾਨੂੰ ਸਿੰਬਲ ਜ਼ਰੂਰੀ ਹਨ। ਬਸ ਤੁਸੀਂ ਉਹੀ ਸਿੰਬਲ ਯਾਦ ਕਰ ਲੈਣੇ ਨੇ, ਤੁਹਾਡੀ ਟਾਈਪਿੰਗ ਲਈ ਉਹ ਸਿੰਬਲ ਹੀ ਬਹੁਤ ਹਨ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਉੱਪਰ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਅਤੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਸਮੇਂ ਅਨੁਸਾਰ ਪਹੁੰਚਦੀਆਂ ਰਹਿਣ। P++ ਕਲਰਕ ਦੇ ਸਕੋਰ ਕਾਰਡ ਆਊਟ ਹੋਣ ਤੋਂ ਬਾਅਦ ਹੁਣ ਸਟੂਡੈਂਟ ਵੇਟ ਕਰ ਰਹੇ ਹਨ ਕਿ ਇਸ ਦੀ ਟਾਈਪਿੰਗ ਟੈਸਟ ਕਦੋਂ ਹੋਵੇਗੀ, ਅਤੇ ਇੱਕ ਸਟੂਡੈਂਟ ਨੂੰ ਹੋਰ ਵੀ ਡਾਊਟ ਵਿੱਚ ਹਨ ਕਿ ਸਾਨੂੰ ਟਾਈਪਿੰਗ ਟੈਸਟ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਨਹੀਂ, ਸਾਡੇ ਇੰਨੇ ਨੰਬਰ ਹਨ ਅਤੇ ਇਸ ਦੀ ਜੋ ਟਾਈਪਿੰਗ ਟੈਸਟ ਕਦੋਂ ਹੋਵੇਗੀ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਵਿੱਚ ਦੱਸ ਚੁੱਕਿਆ ਹੈਗਾ ਕਿ ਇਸ ਦੀ ਟਾਈਪਿੰਗ ਟੈਸਟ ਹੈਗੀ ਹੈ ਅਪ੍ਰੈਲ ਦੇ ਲਾਸਟ ਵੀਕ ਜਾਂ ਮਈ ਵਿੱਚ ਹੋਣ ਦੇ ਪੂਰੇ ਚਾਂਸ ਨੇਗੇ। ਦੋਸਤੋ, ਤੁਹਾਡੇ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਹੈਗਾ ਇਸ ਦੀ ਟਾਈਪਿੰਗ ਟੈਸਟ ਲਈ। ਜਿਹੜੇ ਸਟੂਡੈਂਟ ਦੇ ਵੀ 70 ਤੋਂ ਪਲੱਸ ਨੰਬਰ ਹਨ ਉਹ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਜ਼ਰੂਰ ਰੱਖਣ, ਕਿਉਂਕਿ ਤੁਹਾਡੀ ਟਾਈਪਿੰਗ ਟੈਸਟ 1.5 ਤੋਂ 2 ਮਹੀਨੇ ਵਿੱਚ ਲੈ ਲਈ ਜਾਵੇਗੀ। ਨੈਕਸਟ ਮੰਥ ਅਪ੍ਰੈਲ ਵਿੱਚ ਆਪਾਂ ਨੂੰ ਇਸ ਸੰਬੰਧੀ ਕੋਈ ਨਾ ਕੋਈ ਅਪਡੇਟ ਜ਼ਰੂਰ ਮਿਲ ਜਾਵੇਗੀ। ਇਸ ਲਈ ਤੁਸੀਂ ਇਹ ਚੀਜ਼ ਬਾਰੇ ਸੋਚ ਕੇ ਆਪਣਾ ਟਾਈਮ ਖ਼ਰਾਬ ਨਾ ਕਰੋ। ਤੁਸੀਂ ਆਪਣੀ ਟਾਈਪਿੰਗ ਟੈਸਟ ਵੱਲ ਧਿਆਨ ਦਿਓ, ਆਪਣੀ ਜਿੰਨੀ ਟਾਈਪਿੰਗ ਦੀ ਤਿਆਰੀ ਕਰ ਸਕਦੇ ਹੋ ਕਰ ਲਵੋ। ਤੁਹਾਡੇ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਹੈਗਾ ਗਾ, ਜ਼ਿਆਦਾ ਤੋਂ ਜ਼ਿਆਦਾ ਜਿੰਨੀ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ ਟਾਈਪਿੰਗ ਦੀ ਕਰੋ। ਅਤੇ ਜਿਹੜੇ ਵੀ ਸਟੂਡੈਂਟ ਦੇ 65 ਅਤੇ 70 ਤੋਂ ਵੱਧ ਨੰਬਰ ਨੇਗੇ ਉਹ ਆਪਣੀ ਤਿਆਰੀ ਜ਼ਰੂਰ ਰੱਖਣ, ਉਹਨਾਂ ਦਾ ਨਾਮ ਜ਼ਰੂਰ ਆਵੇਗਾ ਟਾਈਪਿੰਗ ਟੈਸਟ ਲਈ। ਅਤੇ ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਕਈ ਸਟੂਡੈਂਟਾਂ ਨੂੰ ਸਿੰਬਲਾਂ ਸੰਬੰਧੀ ਬਹੁਤ ਪ੍ਰੋਬਲਮ ਆ ਰਹੀ ਹੈ ਕਿ ਸਾਨੂੰ ਸਿੰਬਲ ਯਾਦ ਨਹੀਂ ਹੋ ਰਹੇ। ਆਪਾਂ ਦੇਖਦੇ ਹਾਂ ਜੋ ਇੰਪੋਰਟੈਂਟ ਸਿੰਬਲ ਨੇਗੇ ਤੁਹਾਡੇ ਲਈ। ਦੋਸਤੋ, ਤੁਸੀਂ ਇਹ ਸਿੰਬਲ 'ਤੇ ਆਪਣਾ ਬਹੁਤ ਟਾਈਮ ਨਹੀਂ ਦੇਣਾ ਹੈਗਾ ਗਾ, ਕਿਉਂਕਿ ਜੋ ਪਿਛਲੇ ਸਾਲ ਹੋਈ ਸੀਗੀ ਟਾਈਪਿੰਗ ਜਾਂ 2021 ਵਿੱਚ ਹੋਈ ਸੀਗੀ, ਜੋ ਸਿੰਬਲ ਆ ਰਿਹਾ ਹੈਗਾ 1 ਤੋਂ 2 ਸਿੰਬਲ ਤੁਹਾਨੂੰ ਮੁਸ਼ਕਿਲ ਨਾਲ ਆਉਂਦੇ ਨੇਗੇ। ਅਤੇ ਆਪਾਂ ਤੁਹਾਨੂੰ ਇੰਪੋਰਟੈਂਟ ਸਿੰਬਲ ਦੱਸਦੇ ਹਾਂ, ਤੁਸੀਂ ਇਹ ਕਰ ਲਵੋ, ਤੁਹਾਡੇ ਲਈ ਇੰਨੇ ਹੀ ਬਹੁਤ ਰਹਿਣਗੇ। ਤੁਸੀਂ ਆਪਣੇ ਇਹਨਾਂ ਉੱਪਰ ਜ਼ਿਆਦਾ ਟਾਈਮ ਖ਼ਰਾਬ ਨਹੀਂ ਕਰਨਾ ਹੈਗਾ ਗਾ। ਤੁਸੀਂ ਆਪਣਾ ਧਿਆਨ ਦਿਓ, ਟਾਈਪਿੰਗ ਦੀ ਪ੍ਰੈਕਟਿਸ ਵੱਲ ਆਪਣਾ ਧਿਆਨ ਰੱਖੋ। ਆਪਾਂ ਦੇਖ ਲੈਂਦੇ ਹਾਂ ਸਿੰਬਲ ਕਿਹੜੇ ਕਿਹੜੇ ਨੇਗੇ। ਮੋਸਟਲੀ ਸਿੰਬਲ ਨੇ ਜੋ ਆਪਣੇ ਪੈਂਦੇ ਨੇਗੇ ਲੈਫਟ ਆਲਟ ਦੱਬ ਕੇ, ਅਤੇ ਜੋ ਆਪਣੇ ਕੋਲ ਰਾਈਟ ਸਾਈਡ ਕੀਪੈਡ ਹੁੰਦੀ ਹੈ ਉਸ ਤੋਂ ਨਾਲ ਆਪਾਂ ਜੋ ਸੰਖਿਆ ਹੈਗੀ ਉਹ ਦੱਬਣੀ ਹੈਗੀ ਹੈ। ਸਭ ਤੋਂ ਪਹਿਲਾਂ ਹੈਗਾ ਆਪਣੇ ਕੋਲ ਬਿਸਮਿਕ ਚਿੰਨ੍ਹ ਹੈਗਾ, ਇਹ ਪੈਂਦਾ ਲੈਫਟ ਆਲਟ ਪਲੱਸ 33 033 ਆਪਾਂ ਦੱਬਾਂਗੇ ਤਾਂ ਇਹ ਵਾਲਾ ਸਿੰਬਲ ਪੈ ਜਾਂਦਾ। ਅਤੇ ਨੈਕਸਟ ਹੈਗਾ ਲੈਫਟ ਆਲਟ ਪਲੱਸ 035 ਦੱਬਾਂਗੇ ਤਾਂ ਆਪਣੇ ਕੋਲ ਪੈ ਜਾਂਦੇ ਹੈਗੀ ਲੈਸ਼ ਪੈ ਜਾਂਦੀ ਹੈਗੀ, ਇਹ ਵਾਲਾ ਸਿੰਬਲ ਪੈ ਜਾਂਦਾ ਹੈਗਾ। ਅਤੇ ਨੈਕਸਟ ਹੈਗਾ ਡਾਲਰ ਦਾ ਪੈਂਦਾ ਲੈਫਟ ਆਲਟ ਪਲੱਸ 036 ਨਾਲ ਡਾਲਰ ਦਾ ਪੈ ਜਾਂਦਾ ਹੈਗਾ। ਅਤੇ ਨੈਕਸਟ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੈ, ਪਰਸੈਂਟੇਜ ਪੈਂਦਾ ਲੈਫਟ ਆਲਟ ਪਲੱਸ 37 ਤੋਂ। ਅਤੇ ਨੈਕਸਟ 39 ਵਾਲਾ ਵੀ ਬਹੁਤ ਇੰਪੋਰਟੈਂਟ ਹੈਗਾ, ਲੈਫਟ ਆਲਟ ਪਲੱਸ 39 ਵੀ ਆਉਣ ਦੇ ਪੂਰੇ ਚਾਂਸ ਨੇ। ਨੈਕਸਟ ਹੈਗਾ ਗਾ ਸਟਾਰ ਹੈਗਾ ਗਾ ਲੈਫਟ ਆਲਟ ਪਲੱਸ 042 ਤੋਂ ਪੈਂਦਾ ਗਾ। ਨੈਕਸਟ ਪਲੱਸ ਹੈਗਾ ਗਾ, ਇਹ ਪੈਂਦਾ ਲੈਫਟ ਆਲਟ ਪਲੱਸ 043 ਤੋਂ ਪੈਂਦਾ ਪਲੱਸ। ਅਤੇ ਮਾਈਨਸ ਪੈਂਦਾ ਗਾ ਲੈਫਟ ਆਲਟ ਪਲੱਸ 045 ਤੋਂ। ਅਤੇ ਅੱਗੇ ਹੈਗਾ ਗਾ ਆਪਣੇ ਕੋਲ ਇੱਦਾਂ ਵਾਲੀ ਸਲੈਸ਼ ਹੈਗੀ, ਇਹ ਸਲੈਸ਼ ਪੈਂਦੀ ਹੈਗੀ ਲੈਫਟ ਆਲਟ ਪਲੱਸ 47 ਤੋਂ। ਨੈਕਸਟ ਹੈਗੇ ਆਪਣੇ ਕੋਲ 2 ਬਿੰਦੂ ਪਾਉਣੇ ਹੋਣ ਤਾਂ ਪੈਂਦਾ ਗਾ ਲੈਫਟ ਆਲਟ ਪਲੱਸ 58 ਤੋਂ। ਅਤੇ ਨੈਕਸਟ ਹੈਗਾ ਗਾ ਇੱਕ ਬਿੰਦੀ ਅਤੇ ਇੱਕ ਜਿਹੜਾ ਕੋਮਾ ਪਾਉਣਾ ਹੋਵੇ ਤਾਂ ਪੈਂਦਾ ਗਾ ਲੈਫਟ ਆਲਟ ਪਲੱਸ 459 ਤੋਂ। ਨੈਕਸਟ ਹੈਗਾ ਗਾ ਇੱਦਾਂ ਵਾਲਾ ਸਿੰਬਲ ਪੈਂਦਾ ਗਾ ਲੈਫਟ ਆਲਟ ਪਲੱਸ 60 ਤੋਂ, ਅਤੇ ਬਰਾਬਰ ਦਾ ਪੈਂਦਾ ਗਾ ਲੈਫਟ ਆਲਟ ਪਲੱਸ 061 ਤੋਂ। ਅਤੇ ਇੱਦਾਂ ਵਾਲਾ ਸਿੰਬਲ ਪੈਂਦਾ ਗਾ ਲੈਫਟ ਆਲਟ ਪਲੱਸ 62 ਤੋਂ।
ਅਤੇ ਨੈਕਸਟ ਹੈਗਾ ਆਪਣੇ ਕੋਲ ਪ੍ਰੈਸ਼ਨ ਚਿੰਨ। ਇਹ ਬਹੁਤ ਇੰਪੋਰਟੈਂਟ ਹੈਗਾ। ਇਹ ਪੈਂਦਾ ਲੈਫਟ ਅਲਟ ਪਲੱਸ 63 ਤੋਂ। ਅਤੇ ਨੈਕਸਟ ਹੈਗਾ ਗਾ ਜੀਮੇਲ ਦਾ ਪੈਂਦਾ ਗਾ, ਭਾਵ ਕਿ @ ਦਾ ਪੈਂਦਾ ਗਾ ਲੈਫਟ ਅਲਟ ਪਲੱਸ 064 ਤੋਂ। ਅਤੇ ਨੈਕਸਟ ਇੱਦਾਂ ਦੀ ਬਰੈਕਟ ਪੈਂਦੀ ਹੈ, ਇਹ ਪੈਂਦੀ ਹੈਗੀ ਲੈਫਟ ਅਲਟ ਪਲੱਸ 091 ਤੋਂ। ਅਤੇ ਇੱਦਾਂ ਦੀ ਸਲੈਸ਼ ਪੈਂਦੀ ਹੈਗੀ ਲੈਫਟ ਅਲਟ ਪਲੱਸ 092 ਤੋਂ। ਅਤੇ ਇਹ ਬਰੈਕਟ ਪੈਂਦੀ ਹੈ ਲੈਫਟ ਅਲਟ ਪਲੱਸ 093 ਤੋਂ। ਅਤੇ ਨੈਕਸਟ ਜੇਕਰ ਕਿਸੇ ਅੱਖਰ ਉੱਪਰ ਆਪਾਂ ਇਹ ਪਾਉਣੀ ਹੁੰਦੀ ਹੈ ਛੋਟੀ ਬੀ ਜੀ ਹੈਗੀ ਹੈ, ਇਹ ਪੈਂਦੀ ਹੈ ਲੈਫਟ ਅਲਟ ਪਲੱਸ 94 ਤੋਂ। ਅਤੇ ਨੈਕਸਟ ਹੈਗਾ ਜੋ ਆਪਾਂ ਥੱਲੇ ਪਾਉਣੇ ਹੁੰਦੇ ਹੈਗੇ ਖਾਲੀ ਸਥਾਨ ਦਾ ਚਿੰਨ੍ਹ ਹੁੰਦਾ ਗਾ, ਉਹ ਪੈਂਦਾ ਗਾ ਅਲਟ ਪਲੱਸ 095 ਤੋਂ। ਅਤੇ ਸਿੰਗਲ ਇਨਵਰਟਡ ਕੋਮਾ ਪੈਂਦਾ ਗਾ ਅਲਟ ਪਲੱਸ 0145 ਤੋਂ। ਅਤੇ ਇੱਧਰਲੀ ਸਾਈਡ ਤੋਂ ਪੈਂਦਾ ਗਾ ਲੈਫਟ ਅਲਟ ਪਲੱਸ 0146 ਤੋਂ। ਅਤੇ ਡਬਲ ਕੋਮੇ ਪੈਂਦੇ ਹੈਗੇ ਅੰਦਰ ਨੂੰ ਪੈਂਦੇ ਨੇਗੇ ਲੈਫਟ ਅਲਟ ਪਲੱਸ 147 ਤੋਂ। ਅਤੇ ਇੱਧਰਲੀ ਸਾਈਡ ਨੂੰ ਪੈਂਦੇ ਹੈਗੇ ਲੈਫਟ ਅਲਟ ਪਲੱਸ 148 ਤੋਂ। ਨੈਕਸਟ ਆਪਣੇ ਕੋਲ ਇਹ ਵਾਲੇ ਚਿੰਨ੍ਹ ਨੇਗੇ ਜੋ ਥੱਲੇ ਪੈਂਦੇ ਨੇਗੇ ਡੈਸ਼ ਵਾਸਤੇ, ਇਹ ਪੈਂਦੇ ਆ ਜੇਕਰ ਆਪਾਂ ਛੋਟਾ ਪਾਉਣਾ ਹੋਵੇ ਤਾਂ ਲੈਫਟ ਅਲਟ ਪਲੱਸ 0150 ਤੋਂ। ਜੇ ਥੋੜ੍ਹਾ ਜਿਹਾ ਵੱਡਾ ਪਾਉਣਾ ਹੋਵੇ ਤਾਂ ਲੈਫਟ ਅਲਟ ਪਲੱਸ 0151 ਤੋਂ ਪੈਂਦਾ ਗਾ। ਨੈਕਸਟ ਹੈਗਾ 1/4 ਪੈਂਦਾ ਗਾ ਲੈਫਟ ਅਲਟ ਪਲੱਸ 188 ਤੋਂ। ਅਤੇ 1/2 ਪੈਂਦਾ ਗਾ ਲੈਫਟ ਅਲਟ ਪਲੱਸ 189 ਤੋਂ। ਅਤੇ ਨੈਕਸਟ 3/4 ਪੈਂਦਾ ਗਾ ਲੈਫਟ ਅਲਟ ਪਲੱਸ 190 ਤੋਂ। ਇਹ ਵਾਲੇ ਕੋਈ ਇੰਨਾ ਇੰਪੋਰਟੈਂਟ ਨਹੀਂ ਹੈ ਕਿ ਤੁਸੀਂ ਇਹ ਛੱਡ ਵੀ ਸਕਦੇ ਹੋ ਜੇਕਰ ਤੁਸੀਂ ਕਰਨੇ ਆ ਤਾਂ ਇਹ ਦੇਖ ਸਕਦੇ ਹੋ। ਇਹ ਜਿਹੜੀ PDF ਹੈਗੀ ਤੁਹਾਨੂੰ ਆਪਣੀ ਟੈਲੀਗ੍ਰਾਮ ਚੈਨਲ ਤੋਂ ਮਿਲ ਜਾਵੇਗੀ, ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੈਗੇ ਹੋਗੇ। ਨੈਕਸਟ ਆਪਣੇ ਕੋਲ ਜੋ ਬਹੁਤ ਇੰਪੋਰਟੈਂਟ ਹੈਗੀ ਗੁਰਮੁਖੀ ਗਿਣਤੀ, ਬਹੁਤ ਇੰਪੋਰਟੈਂਟ ਆਉਂਦੀ ਹੈ। ਇਹਨਾਂ ਵਿੱਚੋਂ ਇੱਕ ਅੱਧਾ ਅੱਖਰ ਜ਼ਰੂਰ ਆਉਂਦਾ ਐਗਜ਼ਾਮ ਵਿੱਚ। ਜੇਕਰ ਪਾਉਣਾ ਹੋਵੇ ਆਪਾਂ 1 ਪਾਉਣਾ ਹੋਵੇ, ਏਕਮਕਾਰ ਜਿਹਨੂੰ ਕਹਿੰਦੇ ਆ, ਉਹ ਪੈਂਦਾ ਲੈਫਟ ਅਲਟ ਪਲੱਸ ਕੰਟਰੋਲ ਪਲੱਸ 1 ਤੋਂ। ਅਤੇ ਇਸੇ ਤਰ੍ਹਾਂ ਹੀ ਪੈਂਦੇ ਆਪਾਂ ਲੈਫਟ ਅਲਟ ਪਲੱਸ ਕੰਟਰੋਲ ਦੱਬ ਕੇ ਜਿਹੜਾ ਵੀ ਅੱਖਰ ਪਾਉਣਾ। ਜੇਕਰ ਆਪਾਂ ਗੁਰਮੁਖੀ ਗਿਣਤੀ ਲਿਖਣੀ ਹੋਵੇ ਤਾਂ ਇਹ ਲਿਖੀ ਜਾਂਦੀ ਹੈ ਲੈਫਟ ਅਲਟ ਪਲੱਸ ਕੰਟਰੋਲ। ਆਪਾਂ ਜਿਹੜਾ ਵੀ ਅੱਖਰ ਪਾਉਣਾ ਹੋਵੇ ਉਹ ਦੱਬ ਦੇਣਾ, ਮਤਲਬ ਕਿ ਆਪਾਂ 6 ਪਾਉਣਾ ਤਾਂ 6 ਇੱਦਾਂ ਪੈਂਦਾ। ਇਹਦੇ ਵਿੱਚ ਆਪਾਂ ਦੱਬਾਂਗੇ ਲੈਫਟ ਅਲਟ ਪਲੱਸ ਕੰਟਰੋਲ ਪਲੱਸ 6। ਇਹ ਸਾਰੇ ਇੱਦਾਂ ਹੀ ਪੈਂਦੇ ਨੇਗੇ, ਇਹਨਾਂ ਨੂੰ ਵੀ ਯਾਦ ਕਰ ਲਿਓ, ਬਹੁਤ ਇੰਪੋਰਟੈਂਟ ਨੇਗੇ। ਬਾਕੀ ਇਹ ਸਾਰੇ ਸਿੰਬਲ ਤੁਸੀਂ ਯਾਦ ਕਰਨੇ ਨੇਗੇ। ਤੁਸੀਂ ਇਹਨਾਂ ਨੂੰ 2-3 ਵਾਰੀ ਇਹਨਾਂ ਦੀ ਆਓ ਕਰੋਗੇ ਪ੍ਰੈਕਟਿਸ ਤਾਂ ਤੁਹਾਡੇ ਯਾਦ ਹੋ ਜਾਣਗੇ। ਇੰਨੇ ਸਿੰਬਲ ਹੀ ਬਹੁਤ ਰਹਿਣਗੇ, ਤੁਸੀਂ ਇਹਨਾਂ ਨੂੰ ਯਾਦ ਕਰ ਲਿਓ। ਅਤੇ ਜੇਕਰ ਤੁਹਾਨੂੰ ਟਾਈਪਿੰਗ ਸੰਬੰਧੀ ਕੋਈ ਹੋਰ ਪ੍ਰੋਬਲਮ ਆ ਰਹੀ ਹੈ ਤੁਸੀਂ ਜ਼ਰੂਰ ਉਸ ਨੂੰ ਪੁੱਛ ਸਕਦੇ ਹੋ, ਮੈਂ ਉਸਦਾ ਜ਼ਰੂਰ ਰਿਪਲਾਈ ਕਰਾਂਗਾ। ਅਤੇ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਕੋਈ ਨਵੀਂ ਅਪਡੇਟ ਜਾਂ ਆਪਣੀ ਅਗਲੀ ਕਲਾਸ ਵਿੱਚ।